जब सरेआम ये दिखने लग रहा है हमारे भाई को साजिश के तहत उसका मर्डर हुआ है। ये मेरे पास वीडियो है, उस टाइम के फोटो मौजूद हैं जब वो गाड़ी खत्म हो रखी थी और सब कुछ वो चीजें थी। अच्छा, आप क्या समझते हो इस एक्सीडेंट को, आप क्या समझते हो? एक्सीडेंट नहीं है, साजिश है। जैसे गाड़ी खत्म हो रखी, लड़की उस गाड़ी के अंदर मौजूद नहीं। दिल्ली सड़क हादसे विच शकी हालात च फिल्मी अदाकार दीप सिद्धू दी मौत उपर सवाल उठन दा सिलसिला तेज हो गया। फतेहगढ़ साहिब विखे प्रेस कॉन्फ्रेंस दौरान मौके दे गवाह ने इस हादसे उपर सवाल चुके अते कहा कि इस हादसे दी सीबीआई जांच होनी चाहिदी है। उन्हां ने इस घटना नु हादसा नहीं बल्कि साजिश करार दिता है। जो एक्सीडेंट हमारे भाई का हुआ उसको लेके मैंने मान साहब से बात की कल, देखा कि जितनी भी पार्टियां हैं, राजनीतिक पार्टियां और जो भी आदमी हैं, जब सरेआम ये दिखने लग रहा है हमारे भाई को साजिश के तहत उसका मर्डर हुआ है, साजिश हुई है, तो मैंने बात की कि मेरे पास वीडियो है, उस टाइम के फोटो मौजूद हैं जब वो गाड़ी खत्म हो रखी थी और सब कुछ वो चीज़ें थी, तो मैंने मान साहब से किया और उसको लेके मैंने प्रेस कॉन्फ्रेंस यहाँ की है। अच्छा, आप क्या समझते हो इस एक्सीडेंट को, आप क्या समझते हो? एक्सीडेंट नहीं है, साजिश है। डिमांड की है इसकी जांच होनी चाहिए सिटिंग जज से और किसी बड़े अधिकारी से लेके, या इसकी सीबीआई तक इसकी जांच होनी चाहिए। ये देखो, जब आधी गाड़ी खत्म हो रखी है, आधी गाड़ी खत्म होने के बाद कोई बंदा कैसे बच गया, उसको कहीं सक्रियत नहीं है, खून का धब्बा नहीं है, पूरी गाड़ी में धब्बे और बहुत सारी चीजें हैं, और अधिकारी, पुलिस अधिकारी और वहां मौजूद आदमी अलग अलग बात बताने लग रहे अधिकारी, वहां पे उसके पास लोगों को नहीं जाने दिया, और उसके बाद वहाँ पे ऐसा क्या बात होगी जब सीट पे दारू दिखा के बाद में बदनाम करने के लिए दारू दिखा के, क्या उनकी जरूरत पड़ी उनको ये दिखाना? आपने ये बोला भी लड़की के ऊपर कोई भी चोट की लगी, क्या आपका ये कहना कि लड़की वाले लड़की जैसे गाड़ी खत्म हो रखी, लड़की उस गाड़ी के अंदर मौजूद नहीं थी। पहले स्पीड कितनी है? जैसे हालात कहने का मतलब ये है, जब एक्सीडेंट हुआ लड़की वहाँ उस गाड़ी में नहीं थी, उस गाड़ी में नहीं थी। कितने टाइम बाद पहुंचे थे? मैं 25 से 30 मिनट बाद। मतलब आधी गाड़ी जब खत्म हो रखी तो लड़की कैसे उस गाड़ी के अंदर बैठा हो, कोई बच नहीं सकता, पीछे वाला भी नहीं बच सकता, तो लड़की जब सब कुछ फोल्ड हो रखा तो वह कैसे उस लड़की, हालात जो है जैसे गाड़ी खत्म हो रखी, लड़की गाड़ी के अंदर मौजूद नहीं थी। जांच होनी चाहिए, उस लड़की से भी जांच की जानी चाहिए। स्पीड कितनी थी गाड़ी की? स्पीड जो टॉप गियर में गाड़ी रुकी हुई थी और गाड़ी 120। श्रोमणी अकाली दल अमृतसर दे जनरल सकत्तर इमान सिंह मान ने कहा कि दीप सिद्धू दा कत्ल हुई है। ਉਹਨਾਂ ਸ਼ੱਕ ਜ਼ਾਹਰ ਕੀਤਾ ਕਿ ਦੀਪ ਸਿੱਧੂ ਤੇ ਨਾਲ ਦੱਸੇ ਜਾਣ ਵਾਲੀ ਲੜਕੀ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅੱਜ ਇੱਥੇ ਸਾਡੇ ਨਾਲ ਦਵਿੰਦਰ ਹੋਡਾ ਜੀ ਰੋਹਤਕ ਤੋਂ ਆਏ ਨੇ, ਸਿਆਗ ਸਾਹਿਬ ਨੇ, ਇਹ ਅੱਧਾ ਘੰਟਾ ਬਾਅਦ ਸਤਾਰ ਦੀਪ ਸਿੰਘ ਸਿੱਧੂ ਦੇ ਜਿਹੜਾ ਐਕਸੀਡੈਂਟ ਜਾਂ ਮਰਡਰ ਹੋਇਆ ਹੈ ਉਦੋਂ ਬਾਅਦ ਇਹ ਵਾਕਿਆ 'ਤੇ ਪਹੁੰਚੇ ਸੀਗੇ, ਅਤੇ ਇਹਨਾਂ ਦਾ ਮੰਨਣਾ ਹੈ ਕਿ ਉਹ ਕੌਨਸਪੀਰੇਸੀ ਹੈ ਤਾਂ ਉਹਨਾਂ ਦਾ ਮਰਡਰ ਕੀਤਾ ਗਿਆ। ਇਹਨਾਂ ਨੇ ਉੱਥੇ ਇਹਨਾਂ ਨੂੰ ਕੋਈ ਕਿਸੇ ਨੇ ਬਾਂਹ ਨਹੀਂ ਫੜੀ, ਗੱਲ ਨਹੀਂ ਸੁਣੀ, ਅਤੇ ਕੱਲ੍ਹ ਇਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਨਾਲ ਕੋਂਟੈਕਟ ਕੀਤਾ ਕਿਉਂਕਿ ਸਿੱਧੂ ਸਾਹਿਬ ਸਾਡੇ ਨਾਲ ਚੱਲਦੇ ਸੀਗੇ, ਅਤੇ ਇਹਨਾਂ ਨੇ ਕਿਹਾ ਵੀ ਸਾਡੀ ਮਦਦ ਕਰੋ, ਸਾਡਾ ਭਰਾ ਸੀ, ਸਾਡਾ ਦੋਸਤ ਸੀਗਾ, ਸੋ ਫਿਰ ਇਹ ਅੱਜ ਇੱਥੇ ਆਏ, ਜਦੋਂ ਇਹਨਾਂ ਨੇ ਪਿਕਚਰ ਦਿਖਾਈਆਂ ਫਿਰ ਅਸੀਂ ਇਹ ਜ਼ਰੂਰੀ ਸਮਝਿਆ ਕਿ ਆਪ ਜੀ ਨੂੰ ਸਭ ਨਾਲ ਇਹ ਸ਼ੇਅਰ ਕੀਤਾ ਜਾਵੇ ਤਾਂ ਕਿ ਇਹ ਦੀਪ ਦੀ ਜਿਹੜੀ ਸ਼ਹਾਦਤ ਹੈ ਇਹਨੂੰ ਅਸੀਂ ਯੂਨੋ ਇਹ ਦੁਨੀਆ ਦੇ ਸਾਹਮਣੇ ਲਿਆ ਸਕੀਏ। ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ, ਮੈਨੂੰ ਹਾਲੇ ਇਹਦਾ ਫੈਕਟ ਨਹੀਂ ਪਤਾ ਵੀ ਉਹ ਲੜਕੀ ਅਮੈਰੀਕਾ ਤੋਂ ਆਈ ਹੈ, ਅਤੇ ਹੋ ਸਕਦਾ ਉਹਦੇ ਜਿਹੜਾ ਟੈਲੀਫੋਨ ਨੰਬਰ ਹੋਵੇ ਉਹ ਅਮੈਰੀਕਨ ਨੰਬਰ ਹੋਵੇ, ਅਤੇ ਅਮੈਰੀਕਾ ਦੇ ਵਿੱਚ ਜਿਹੜੇ ਪ੍ਰਾਈਵੇਸੀ ਲਾਜ਼ ਹੈ ਉਹ ਇੰਡੀਅਨ ਏਜੰਸੀਜ਼ ਉਹਦੇ ਨੰਬਰ ਨੂੰ ਇਨਵੈਸਟੀਗੇਟ ਨਹੀਂ ਕਰ ਪਾਉਣਗੀਆਂ, ਇੱਕ ਹੋਰ ਇਹ ਸ਼ੜਿਅੰਤਰ ਹੈ। ਸੋ ਇੰਡੀਅਨ ਏਜੰਸੀਜ਼ ਕੋਲ ਜੁਰਿਸਡਿਕਸ਼ਨ ਹੀ ਹੈ ਨਹੀਂ ਉਸ ਲੜਕੀ ਦੀ ਕਾਲ ਡਿਟੇਲਸ ਲਈ, ਸੋ ਮੈਨੂੰ ਬਹੁਤ ਇੱਕ ਡੀਪ ਸ਼ੜਿਅੰਤਰ ਜਾਪਦਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੀ ਸਾਬਕਾ ਆਗੂ ਅਮਨਦੀਪ ਕੌਰ ਗਿੱਲ ਨੇ ਕਿਹਾ ਕਿ ਇਸ ਕਤਲ ਪਿੱਛੇ ਆਰਐਸਐਸ ਦੀ ਸਾਜਿਸ਼ ਹੈ ਅਤੇ ਦੀਪ ਸਿੱਧੂ ਨੇ ਅਹਿਮ ਮੁੱਦੇ ਚੁੱਕੇ ਜਿਸ ਤੋਂ ਬਾਅਦ ਦੀਪ ਸਿੱਧੂ ਕੇਂਦਰ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਦਾ ਰਹਿੰਦਾ ਸੀ। ਦੀਪ ਦੀ ਮੌਤ ਕੋਈ ਅਜਾਈਬ ਮੌਤ ਨਹੀਂ ਹੈ, ਇਹ ਕਤਲ ਹੈ।
ਸਾਡੇ ਇੱਥੇ ਵਾਲੇ ਜਿਹੜੀਆਂ ਪਾਰਟੀਆਂ ਸੀ ਅਸੀਂ ਸ਼ੁਰੂ ਤੋਂ ਹੀ ਦੇਖਦੇ ਆਉਂਦੇ ਹਾਂ ਕਿ ਉਹ ਗਦਾਰ ਹੀ ਕਿੱਦਾਂ ਸਾਡਾ ਪੁੱਤ ਮਰਵਾਉਂਦੇ ਰਹੇ ਆ, ਪਰ ਹੁਣ ਇਹ RSS ਦਾ ਪਲਾਨ ਹੈ ਜਿਹੜਾ ਕਿ ਸਾਡੀ ਨਸਲ ਖੁਸ਼ੀ ਕਰਨੀ ਹੈ ਜਾਂ ਸਾਡੇ ਪੁੱਤਾਂ ਨੂੰ ਜਿਹੜੇ ਕਿ ਆਪਣੇ ਹੱਕ ਲੈਣ ਦੇ ਲਈ ਖੜੇ ਹੁੰਦੇ ਨੇ ਕਿ ਉਹਨਾਂ ਨੂੰ ਕਿਵੇਂ ਮਰਵਾਉਣਾ ਹੈ। ਠੀਕ ਹੈ, ਹੁਣ ਇਹ ਮੁਕਾਬਲੇ ਨਹੀਂ ਬਣਾਏ ਜਾਂਦੇ, ਪੜੇ ਸੜਕ ਹਾਸਿਆਂ ਦੇ ਵਿੱਚ ਮਰਵਾਏ ਜਾਂਦੇ ਆ। ਦੀਪ ਇੱਕ ਉਹ ਦੀਪ ਸੀਗਾ ਜਿਹਨੇ ਕਿ ਮੁਰਦਿਆਂ ਨੂੰ ਜਿੰਦਾ ਕੀਤਾ ਸੀਗਾ। ਸ਼ਾਇਦ ਇਹ ਸੈਂਟਰ ਦੀ ਸਰਕਾਰ ਦੇ ਅੱਖਾਂ ਦੇ ਵਿੱਚ ਰੜਕਦਾ ਸੀ, ਜਿਵੇਂ ਬਾਈ ਦੀਪ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਕਿ ਉਹਦੇ ਪਿੱਛੇ ਬੰਦੇ ਲਾ ਦਿੱਤੇ ਗਏ, ਏਜੰਸੀਆਂ ਲਾ ਦਿੱਤੀਆਂ ਗਈਆਂ ਨੇ, ਤਾਂ ਕਿਤੇ ਨਾ ਕਿਤੇ ਸੱਚੀ ਜਾਂਚ ਦਾ ਵਿਸ਼ਾ। ਪਰ ਇਹ ਇੱਥੇ ਵਾਲੀ ਜਾਂਚ ਦਾ ਵਿਸ਼ਾ ਨਹੀਂ, ਕਿਉਂਕਿ ਇੱਥੇ ਵਾਲੇ ਨੇ ਨਿਰਪੱਖ ਜਾਂਚ ਨਹੀਂ ਕਰਨੀ। ਅਸੀਂ ਚਾਹੁੰਦੇ ਹਾਂ ਕਿ ਸੱਚੀ ਬਾਹਰੋਂ ਹੀ ਕੋਈ ਏਜੰਸੀਆਂ ਮੰਗਾਈਆਂ ਜਾਣ ਜਿਹੜੇ ਨਿਰਪੱਖ ਜਾਂਚ ਕਰ ਸਕਣ ਤੇ ਦੀਪ ਨੂੰ ਮਤਲਬ ਇਨਸਾਫ ਮਿਲ ਸਕੇ। ਮੈਂ ਜੀ, ਮੇਰੀ ਇੰਟਰੋਡਕਸ਼ਨ ਇਹ ਹੈ ਕਿ ਜੀ ਮੈਂ ਪਹਿਲਾਂ ਆਮ ਆਦਮੀ ਪਾਰਟੀ ਦੀ 2012 ਤੋਂ 15 ਤੱਕ ਐਜ਼ ਅ ਡਿਸਟ੍ਰਿਕਟ ਕੋਆਰਡੀਨੇਟਰ ਮੈਂ ਮੈਂਬਰ ਰਹੀ ਹਾਂ ਜੀ। ਮੈਂ ਜਦੋਂ ਦੇਖਿਆ ਕਿ ਇਹ RSS ਦੀ ਹੀ ਪਲਾਨ ਕੀਤੀ ਹੋਈ ਆਮ ਆਦਮੀ ਪਾਰਟੀ ਹੈ, ਤਾਂ ਮੈਂ ਇਸ ਤੋਂ ਅਸਤੀਫਾ ਦਿੱਤਾ ਸੀਗਾ। ਬਹੁਤ ਸਾਰੇ ਮੈਂ ਅਮਨਦੀਪ ਕੌਰ ਗਿੱਲ ਫਿਰੋਜ਼ਪੁਰ ਤੋਂ ਹੀ ਹਾਂ, ਬਹੁਤ ਚੰਗੀ ਤਰ੍ਹਾਂ ਮੈਨੂੰ ਜਾਣਦੇ ਨੇ। 2017 ਵਿੱਚ ਵੀ ਮੈਂ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਸੀਗਾ। ਸੋ ਇਹ ਸਿੱਖ ਵਿਰੋਧੀ, ਡਰਾਮੇਬਾਜ਼, ਦਾਰੂਬਾਜ਼, ਚਰਿੱਤਰਹੀਣਾਂ ਦੀ ਪਾਰਟੀ ਹੈ ਅਤੇ RSS ਦੀ ਪਲਾਨ ਕੀਤੀ ਹੋਈ ਪਾਰਟੀ ਹੈ, ਅਤੇ ਕਿਤੇ ਨਾ ਕਿਤੇ ਮੈਨੂੰ ਪੂਰਾ ਸ਼ੱਕ ਪੈਂਦਾ ਵੀ ਇਹਨਾਂ ਦਾ ਵੀ ਹੱਥ ਹੋ ਸਕਦਾ। ਦੀਪ ਦੀ ਮੌਤ ਕੋਈ ਅਜਾਈਬ ਮੌਤ ਨਹੀਂ ਹੈ, ਇਹ ਕਤਲ ਹੈ। ਸਾਡੇ ਇੱਥੇ ਵਾਲੇ ਜਿਹੜੀਆਂ ਪਾਰਟੀਆਂ ਸੀ ਅਸੀਂ ਸ਼ੁਰੂ ਤੋਂ ਹੀ ਦੇਖਦੇ ਆਉਂਦੇ ਹਾਂ ਕਿ ਉਹ ਗਦਾਰ ਹੀ ਕਿੱਦਾਂ ਸਾਡਾ ਪੁੱਤ ਮਰਵਾਉਂਦੇ ਰਹੇ ਆ, ਪਰ ਹੁਣ ਇਹ RSS ਦਾ ਪਲਾਨ ਹੈ ਜਿਹੜਾ ਕਿ ਸਾਡੀ ਨਸਲ ਖੁਸ਼ੀ ਕਰਨੀ ਹੈ ਜਾਂ ਸਾਡੇ ਪੁੱਤਾਂ ਨੂੰ ਜਿਹੜੇ ਕਿ ਆਪਣੇ ਹੱਕ ਲੈਣ ਦੇ ਲਈ ਖੜੇ ਹੁੰਦੇ ਨੇ ਕਿ ਉਹਨਾਂ ਨੂੰ ਕਿਵੇਂ ਮਰਵਾਉਣਾ। ਠੀਕ ਹੈ, ਹੁਣ ਇਹ ਮੁਕਾਬਲੇ ਨਹੀਂ ਬਣਾਏ ਜਾਂਦੇ, ਪੜੇ ਸੜਕ ਹਾਸਿਆਂ ਦੇ ਵਿੱਚ ਮਰਵਾਏ ਜਾਂਦੇ ਆ। ਦੀਪ ਇੱਕ ਉਹ ਦੀਪ ਸੀਗਾ ਜਿਹਨੇ ਕਿ ਮੁਰਦਿਆਂ ਨੂੰ ਜਿੰਦਾ ਕੀਤਾ ਸੀਗਾ। ਸ਼ਾਇਦ ਇਹ ਸੈਂਟਰ ਦੀ ਸਰਕਾਰ ਦੇ ਅੱਖਾਂ ਦੇ ਵਿੱਚ ਰੜਕਦਾ ਸੀ, ਜਿਵੇਂ ਬਾਈ ਦੀਪ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਕਿ ਉਹਦੇ ਪਿੱਛੇ ਬੰਦੇ ਲਾ ਦਿੱਤੇ ਗਏ, ਏਜੰਸੀਆਂ ਲਾ ਦਿੱਤੀਆਂ ਗਈਆਂ ਨੇ, ਤਾਂ ਕਿਤੇ ਨਾ ਕਿਤੇ ਸੱਚੀ ਜਾਂਚ ਦਾ ਵਿਸ਼ਾ ਹੈ। ਪਰ ਇਹ ਇੱਥੇ ਵਾਲੀ ਜਾਂਚ ਦਾ ਵਿਸ਼ਾ ਨਹੀਂ, ਕਿਉਂਕਿ ਇੱਥੇ ਵਾਲੇ ਨੇ ਨਿਰਪੱਖ ਜਾਂਚ ਨਹੀਂ ਕਰਨੀ। ਅਸੀਂ ਚਾਹੁੰਦੇ ਹਾਂ ਕਿ ਸੱਚੀ ਬਾਹਰੋਂ ਹੀ ਕੋਈ ਏਜੰਸੀਆਂ ਮੰਗਾਈਆਂ ਜਾਣ ਜਿਹੜੇ ਨਿਰਪੱਖ ਜਾਂਚ ਕਰ ਸਕਣ ਤੇ ਦੀਪ ਨੂੰ ਮਤਲਬ ਇਨਸਾਫ ਮਿਲ ਸਕੇ। ਮੈਂ ਜੀ, ਮੇਰੀ ਇੰਟਰੋਡਕਸ਼ਨ ਇਹ ਹੈ ਕਿ ਜੀ ਮੈਂ ਪਹਿਲਾਂ ਆਮ ਆਦਮੀ ਪਾਰਟੀ ਦੀ 2012 ਤੋਂ 15 ਤੱਕ ਐਜ਼ ਅ ਡਿਸਟ੍ਰਿਕਟ ਕੋਆਰਡੀਨੇਟਰ ਮੈਂ ਮੈਂਬਰ ਰਹੀ ਹਾਂ ਜੀ। ਮੈਂ ਜਦੋਂ ਦੇਖਿਆ ਕਿ ਇਹ RSS ਦੀ ਹੀ ਪਲਾਨ ਕੀਤੀ ਹੋਈ ਆਮ ਆਦਮੀ ਪਾਰਟੀ ਹੈ, ਤਾਂ ਮੈਂ ਇਸ ਤੋਂ ਅਸਤੀਫਾ ਦਿੱਤਾ ਸੀਗਾ। ਬਹੁਤ ਸਾਰੇ ਮੈਂ ਅਮਨਦੀਪ ਕੌਰ ਗਿੱਲ ਫਿਰੋਜ਼ਪੁਰ ਤੋਂ ਹੀ ਹਾਂ, ਬਹੁਤ ਚੰਗੀ ਤਰ੍ਹਾਂ ਮੈਨੂੰ ਜਾਣਦੇ ਨੇ। 2017 ਵਿੱਚ ਵੀ ਮੈਂ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਸੀਗਾ। ਸੋ ਇਹ ਸਿੱਖ ਵਿਰੋਧੀ, ਡਰਾਮੇਬਾਜ਼, ਦਾਰੂਬਾਜ਼, ਚਰਿੱਤਰਹੀਣਾਂ ਦੀ ਪਾਰਟੀ ਹੈ ਅਤੇ RSS ਦੀ ਪਲਾਨ ਕੀਤੀ ਹੋਈ ਪਾਰਟੀ ਹੈ, ਅਤੇ ਕਿਤੇ ਨਾ ਕਿਤੇ ਮੈਨੂੰ ਪੂਰਾ ਸ਼ੱਕ ਪੈਂਦਾ ਵੀ ਇਹਨਾਂ ਦਾ ਵੀ ਹੱਥ ਹੋ ਸਕਦਾ। ਦੱਸ ਦਈਏ ਕਿ ਬੀਤੇ ਇੱਕ ਦਿਨ ਪਹਿਲਾਂ ਫਿਲਮੀ ਅਦਾਕਾਰ ਅਤੇ ਕਿਸਾਨੀ ਅੰਦੋਲਨ ਦੇ ਵਿੱਚ ਮੁੱਖ ਭੂਮਿਕਾ ਨਿਭਾਉਣ ਵਾਲੀ ਦੀਪ ਸਿੱਧੂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ, ਅਤੇ ਇਸ ਮਾਮਲੇ ਦੇ ਵਿੱਚ ਹੁਣ ਸਿਆਸਤ ਵੀ ਹੋਣੀ ਸ਼ੁਰੂ ਹੋ ਗਈ ਹੈ। ਹਾਲਾਂਕਿ ਚਸ਼ਮਦੀਦ ਗਵਾਹਾਂ ਦੇ ਵੱਲੋਂ ਇਸ ਘਟਨਾ ਨੂੰ ਹਾਦਸਾ ਨਹੀਂ ਬਲਕਿ ਸਾਜ਼ਿਸ਼ ਕਰਾਰ ਦਿੱਤਾ ਗਿਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਦੀਪ ਸਿੱਧੂ ਦੀ ਮੌਤ ਦੀ ਘਟਨਾ ਜੋ ਲਗਾਤਾਰ ਅੱਗ ਫੜਦੀ ਜਾ ਰਹੀ ਹੈ, ਇਸ ਮਾਮਲੇ ਦੇ ਵਿੱਚ CBI ਜਾਂਚ ਹੁੰਦੀ ਹੈ ਜਾਂ ਫਿਰ ਨਹੀਂ। D5 ਚੈਨਲ ਪੰਜਾਬੀ ਲਈ ਫਤਿਹਗੜ੍ਹ ਸਾਹਿਬ ਤੋਂ ਧਰਮਿੰਦਰ ਸਿੰਘ ਦੀ ਰਿਪੋਰਟ। D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com ਕਾਨੂੰਨ ਜਾਇਦਾਦ ਦਾ।